Welcome to PC24RETV's program for today. Today we have a very hot topic to talk about. If you are a student, you would like to say something, well, you are always more than welcome to write your comments in our TikTok broadcast. So for our TikTok broadcast, you please find my username, which is Paul Chima. We are live on TikTok. We are live on IPTV. If you want to give me a phone call, well, give me a phone call at 647-800-1518, or you can also call my cell number 647-333-2273. We would be happy to take your call. ਸੋ ਅੱਜ ਅਸੀਂ ਆਪਣੇ ਪ੍ਰੋਗਰਾਮ 'ਚ ਕੀ ਗੱਲਾਂ ਕਰਾਂਗੇ। ਸਾਡੇ ਨਾਲ ਫਰਾਈਡੇ ਨੂੰ ਜੁੜਦੇ ਹੁੰਦੇ ਆ ਗੁਰਲੀਨ ਜੀ, ਪਰ ਗੁਰਲੀਨ ਜੀ ਮੈਂ ਹਾਲੇ ਤੱਕ ਦੇਖਿਆ ਨਹੀਂ ਗਾ, ਸਿਸਟਮ 'ਤੇ ਆਈ ਨਹੀਂ ਗੇ, ਸੋ ਇਸ ਕਰਕੇ ਆਈ ਅਜ਼ੂਮ ਦੈਟ ਸ਼ੀ ਪ੍ਰੋਬੇਬਲੀ ਇਜ਼ ਨਾਟ ਜੁਆਇਨਿੰਗ ਅਸ ਟਨਾਈਟ, ਬਟ ਦੈਟਸ ਓਕੇ। ਪੀਪਲ ਹੈਵ ਬਿਜ਼ੀ ਸਕੈਜੂਲ ਐਂਡ ਵੀ ਸ਼ੁੱਡ ਐਪਰੀਸ਼ੀਏਟ ਦੈਟ। ਸੋ ਸਟੂਡੈਂਟਸ ਦੇ ਵਰਕਿੰਗ ਆਵਰ ਜਿਹੜੇ ਹੈ ਕਹਿੰਦੇ 40 ਘੰਟੇ ਦੇ ਕੀਤੇ ਗਏ ਸੀਗੇ ਨਵੰਬਰ 2022 ਤੋਂ, ਪਰ ਹੁਣ ਉਹਨਾਂ ਦੀ ਜਿਹੜੀ ਮਿਆਦ ਹੈ ਦਸੰਬਰ 31, 2022 ਨੂੰ ਖਤਮ ਹੋ ਜਾਣੀ ਹੈ। ਇਹਦਾ ਮਤਲਬ ਇਹ ਹੋਇਆ ਕਿ ਇਸ ਤੋਂ ਮਗਰੋਂ ਤੁਸੀਂ ਫਿਰ ਦੇਖੋਗੇ ਕਿ ਸਟੂਡੈਂਟਸ ਮੈਕਸਿਮਮ 20 ਆਵਰ ਪਰ ਵੀਕ ਹੀ ਕੰਮ ਕਰ ਸਕਣਗੇ। ਕੀ ਇਹਦੇ ਨਾਲ ਉਹ ਆਪਣੇ ਖਰਚੇ ਪੂਰੇ ਕਰ ਸਕਣਗੇ? ਇਹਦੇ ਬਾਰੇ ਥੋੜ੍ਹੀ ਬਹੁਤੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ, ਜਿੰਨੀ ਕਿ ਸਾਨੂੰ ਸਮਝ ਆਉਂਦੀ ਹੈ। ਜੇ ਤੁਹਾਡੇ ਕੋਲ ਕੋਈ ਜਾਣਕਾਰੀ ਹੈਗੀ ਤਾਂ ਜ਼ਰੂਰ ਦੱਸਿਓ। ਇੱਕ ਅਸੀਂ ਤੁਹਾਡੇ ਨਾਲ ਹੋਰ ਜਾਣਕਾਰੀ ਸਾਂਝੀ ਕਰਨੀ ਚਾਹਾਂਗੇ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਹਿਲੀ ਵਾਰੀ ਇੱਕ ਕਾਨੂੰਨ ਦਾ ਸਹਾਰਾ ਲਿਆ ਜਾ ਰਿਹਾ। ਇਹ ਪੁੱਛਿਆ ਜਾ ਰਿਹਾ ਕਿ ਜਿਹੜੇ ਤੁਸੀਂ ਪੈਸੇ ਇੱਥੇ ਮਤਲਬ ਪ੍ਰੋਪਰਟੀ ਲੈਣ ਲਈ ਖਰਚੇ ਆ, ਉਹ ਕਿੱਥੋਂ ਆਏ ਆ। ਇਹਦੇ ਬਾਰੇ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਇੱਕ ਪਰਿਵਾਰ ਦੇ ਉੱਤੇ ਇਹ ਇਲਜ਼ਾਮ ਲਗਾਇਆ ਜਾ ਰਿਹਾ ਕਿ ਉਹਨਾਂ ਨੇ ਕੋਈ 200 ਕਿ 300 ਮਿਲੀਅਨ ਡਾਲਰ ਦੀ ਕੋਈ ਸਟਾਕ ਲਾਂਡਰਿੰਗ ਹੋਈ ਸੀਗੀ, ਉਹਦੇ ਪੈਸੇ ਯੂਜ਼ ਕੀਤੇ ਕਈ ਪ੍ਰਾਪਰਟੀਜ਼ ਬਾਏ ਕਰਨ ਕਰਕੇ। ਤੇ ਇੱਕ ਕਹਿੰਦੇ ਕਿ ਕਾਨੂੰਨ ਪਹਿਲੀ ਵਾਰੀ ਵਰਤਿਆ ਗਿਆ ਸੀ, ਅਸੀਂ ਉਸ ਬਾਰੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਉਹਨਾਂ ਨੂੰ ਪੁੱਛਿਆ ਜਾ ਰਿਹਾ ਕਿ ਜਿਹੜਾ ਤੁਸੀਂ ਮਿਲੀਅਨ ਡਾਲਰ ਬਗੈਰ ਮੌਰਗੇਜ ਦੇ ਮਕਾਨ ਖਰੀਦਿਆ, ਉਹ ਮਿਲੀਅਨ ਡਾਲਰ ਦਾ ਸੋਰਸ ਕੀ ਹੈਗਾ। ਉਹਦੇ ਬਾਰੇ ਤੁਹਾਡੇ ਨਾਲ ਥੋੜ੍ਹੀ ਬਹੁਤੀ ਅਸੀਂ ਜਾਣਕਾਰੀ ਅੱਜ ਲੈ ਕੇ ਆਏ ਹਾਂ। ਤੇ ਨਾਲ ਹੀ ਇਹ ਤੁਹਾਡੇ ਨਾਲ ਇੱਕ ਬੜੀ ਗਰਮ ਗੱਲ ਕਰਨੀ ਹੈ, ਉਹ ਇਹ ਹੈ ਕਿ ਕੈਲਗਰੀ ਦੇ ਵਿੱਚ ਜਿਹੜੀ ਆਮਦਨ ਚਾਹੀਦੀ ਹੈ ਉਹ ਵੱਧ ਗਈ ਹੈ ਇੱਕ ਮਕਾਨ ਖਰੀਦਣ ਵਾਸਤੇ। ਹੁਣ ਇਹ ਖਬਰ ਸੈਂਸੇਸ਼ਨਲ ਕਿਉਂ ਹੈ, ਇਹ ਮੈਂ ਤੁਹਾਡੇ ਨਾਲ ਟਾਈਮ ਸਿਰ ਹੀ ਗੱਲ ਕਰੂੰਗਾ, ਕਿਉਂਕਿ ਇਹ ਹੁਣ ਜ਼ਿਆਦਾ ਪੈਸੇ ਚਾਹੀਦੇ ਆ ਕੈਲਗਰੀ ਦੇ ਵਿੱਚ। ਆਮ ਇਨਕਮ ਚਾਹੀਦੀ ਹੈ ਜ਼ਿਆਦਾ ਜੇ ਤੁਸੀਂ ਮੌਰਗੇਜ ਲਈ ਕੁਆਲੀਫਾਈ ਕਰਨਾ ਚਾਹੁੰਦੇ ਹੋ। ਦਿਸ ਇਜ਼ ਫਿਨੋਮੀਨਲ। ਸੋ ਇਹ ਹੁਣ ਕਿੰਨੀ ਕੁ ਇਨਕਮ ਜ਼ਿਆਦਾ ਚਾਹੀਦੀ ਹੈ ਉਹ ਮੈਂ ਤੁਹਾਡੇ ਨਾਲ ਸਾਂਝੀ ਬੜੀ ਜਲਦੀ ਕਰਨ ਜਾ ਰਿਹਾ। ਤੇ ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ ਪ੍ਰੋਗਰਾਮ 'ਚ ਕੁਝ ਜ਼ਰੂਰੀ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ, ਪਰ ਉਸ ਤੋਂ ਪਹਿਲਾਂ ਜੋ ਕਹਿੰਦੇ ਆ ਕ੍ਰੈਡਿਟ ਜਿੱਥੇ ਬਣਦਾ ਉੱਥੇ ਜ਼ਰੂਰ ਦੇਣਾ ਚਾਹੀਦਾ ਜੀ। ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰੇ ਦਰਸ਼ਕਾਂ ਨੂੰ ਤੁਹਾਡਾ ਸ਼ੁਕਰੀਆ ਅਦਾ ਕਰਾਂਗੇ ਜਿਹੜੇ ਸਾਡੇ ਪ੍ਰੋਗਰਾਮ ਨੂੰ ਸ਼ਿੱਦਤ ਨਾਲ ਦੇਖਦੇ ਹੋ, ਜਿਹੜੇ ਸਾਡੇ YouTube ਨੂੰ ਪਸੰਦ ਕਰਦੇ ਹੋ। ਸਾਡਾ ਜਿਹੜਾ ਚੈਨਲ ਹੈ PC24RETV, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਜਿਹੜੇ ਵੀ ਤੁਸੀਂ ਉੱਥੇ ਸਾਡੇ ਨਾਲ ਹੈਗੇ ਹੋ, ਸਾਨੂੰ ਖੁਸ਼ੀ ਹੈ ਤੁਸੀਂ ਸਾਡੇ ਪ੍ਰੋਗਰਾਮ 'ਚ ਸ਼ਿਰਕਤ ਕਰਦੇ ਹੋ। ਅਤੇ ਨਾਲ ਹੀ ਅਸੀਂ ਅੱਜ ਉਹਨਾਂ ਸਾਰੇ ਭੈਣਾਂ ਭਰਾਵਾਂ ਪਰਿਵਾਰਾਂ ਨੂੰ ਲੱਖ ਲੱਖ ਮੁਬਾਰਕਬਾਦ ਦੇਣੀ ਚਾਹਾਂਗੇ ਜੇ ਤੁਸੀਂ ਅੱਜ ਆਪਣਾ ਜਨਮ ਦਿਨ ਮਨਾ ਰਹੇ ਹੋ, ਜਾਂ ਤੁਹਾਡੀ ਸਾਲਗਿਰਾ ਮਨਾਈ ਜਾ ਰਹੀ ਹੈ, ਜਾਂ ਤੁਹਾਡੇ ਪਰਿਵਾਰ ਦੇ ਵਿੱਚ ਇੱਕ ਨਵੇਂ ਜੀ ਦੀ ਐਂਟਰੀ ਹੋਈ ਹੈ ਜੀ, ਕਿਲਕਾਰੀਆਂ ਗੂੰਜ ਰਹੀਆਂ, ਤੁਸੀਂ ਖੁਸ਼ੀਆਂ ਮਨਾ ਰਹੇ ਹੋ। ਲੜਕਾ ਲੜਕੀ ਡਜ਼ਨਟ ਮੈਟਰ, ਹਰ ਇੱਕ ਬੱਚਾ ਆਪਣੀ ਖੁਸ਼ੀ ਲੈ ਕੇ ਤੁਹਾਡੇ ਸਾਹਮਣੇ ਆਉਂਦਾ। ਜੇ ਤੁਸੀਂ ਆਪਣੇ ਮਕਾਨ ਦੀ ਕਲੋਜ਼ਿੰਗ ਕਰਾ ਲਿੱਤੀ ਹੈ ਤਾਂ ਭਾਈ ਇਸ ਤੋਂ ਵੱਡੀ ਗੱਲ ਤਾਂ ਹੋ ਹੀ ਨਹੀਂ ਸਕਦੀ ਅੱਜ ਕੱਲ੍ਹ ਦੇ ਵਾਤਾਵਰਨ ਦੇ ਵਿੱਚ। ਉਮੀਦ ਹੈ ਕਿ ਹੋਰ ਸੱਜਣ ਵੀ ਮਕਾਨ ਖਰੀਦ ਸਕਣਗੇ ਤੇ ਅਸੀਂ ਉਹਨਾਂ ਨੂੰ ਵੀ ਮੁਬਾਰਕਬਾਦ ਦੇਣੀ ਚਾਹਾਂਗੇ ਜਿਨ੍ਹਾਂ ਨੇ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੇਫ ਤੇ ਸੁਰੱਖਿਅਤ ਕਰ ਲਿਆ, ਤਾਂ ਕਿ ਜੇ ਖੁਦਾ ਨਾ ਖਾਸਤਾ ਉਹਨਾਂ ਨੂੰ ਕੁਝ ਹੋ ਜਾਵੇ, ਜ਼ਿੰਦਗੀ ਦਾ ਨੁਕਸਾਨ ਹੋ ਜਾਵੇ, ਤੇ ਉਹਨਾਂ ਦਾ ਜਿਹੜੇ ਪਰਿਵਾਰ ਹੈ ਘੱਟੋ ਘੱਟ ਉਹਨਾਂ ਨੂੰ ਦਰ ਬਦਰ ਦੀਆਂ ਠੋਕਰਾਂ ਨਾ ਖਾਣੀਆਂ ਪੈਣ। ਕਿਉਂਕਿ ਤੁਹਾਨੂੰ ਪਤਾ ਕਿ ਠੋਕਰਾਂ ਜੇ ਪੈ ਗਈਆਂ ਤਾਂ ਮੁੜ ਕੇ ਸੰਭਲਿਆ ਨਹੀਂ ਜਾਂਦਾ।
मैं देख रहा जी गुरलीन जी साडे नाल जुड़ गए है, तो बड़ी चंगी गल है। गुरलीन जी नूं तुहाडे अगे बड़ी जल्दी हाज़र करांगे ते असीं जिहड़ा मुੱਖ मुद्दा ਉਹਦੇ बारे भी गल करांगे। ਇਹਦੀ ਸਾਨੂੰ टिप भी गुरलीन जी ने दित्ती सीगी, पर हुण ਉਹਦੀਆਂ खबरां ਜਿਹੜੀਆਂ गर्म हो रही हैं क्योंकि वक्त ਜਿਹੜਾ ਉਹ ਨੇੜੇ आ ਰਿਹਾ। ਅਸੀਂ ਦੇਖਣਾ ਚਾਹਾਂਗੇ ਕਿ ਸਾਡੇ ਨਾਲ ਗੁਰਲੀਨ ਜੀ ਕੀ ਖਬਰ ਸਾਂਝੀ ਕਰਨੀ ਚਾਹੁੰਦੇ ਆ, ਤੁਹਾਡੇ ਨਾਲ ਅਸੀਂ ਉਹਨਾਂ ਦੀ ਗੱਲਬਾਤ ਵਿਦਿਨ 2-3 ਮਿੰਟਸ ਹੁਣੇ ਕਰਾਉਂਦੇ ਆ ਜੀ। ਤੋ ਅਸੀਂ ਜਿਵੇਂ ਤਾਂ ਅਕਬਰ ਵਾਰਿਸ ਸਾਹਿਬ ਦੀ ਗੱਲ ਕਰਦੇ, ਇਸ ਤੋਂ ਪਹਿਲਾਂ ਕਿ ਮੇਰੇ ਨਾਲੋਂ ਨਾਰਾਜ਼ ਹੋ ਜਾਣ, ਉਹ ਕਹਿੰਦੇ ਸੀ ਜ਼ਰੂਰ ਕਹਿ ਦਿਓ ਕਿ ਭਾਈ दारू ਪੀ ਕੇ ਗੱਡੀ ਨਾ ਚਲਾਇਓ, दारू ਕੀ ਕੋਈ ਵੀ ਨਸ਼ਾ ਕਰਕੇ ਨਾ ਗੱਡੀ ਚਲਾਇਓ। ਤਿਉਹਾਰਾਂ ਦੇ ਦਿਨ ਆ, ਖੁਸ਼ੀ ਠੀਕ ਹੈ ਤੁਹਾਨੂੰ ਹੈਗੀ ਆ, ਪਰ ਖੁਸ਼ੀ ਸਿਰ ਚੜ੍ਹ ਕੇ ਵੀ ਨਹੀਂ ਬੋਲਣੀ ਚਾਹੀਦੀ। ਤੋ ਇਹ ਜਿਹੜੀ ਖੁਸ਼ੀ ਹੈ ਤੁਹਾਡੇ ਘਰ ਦੇ ਚਾਰ ਦੀਵਾਰਾਂ 'ਚ ਰਹੇ, ਇਹੋ ਜਿਹਾ ਵਾਤਾਵਰਨ 'ਚ ਰਹੇ ਜਿੱਥੇ ਤੁਸੀਂ ਸੇਫ ਹੋਵੋ ਤੇ ਬਾਕੀ ਦੁਨੀਆ ਵੀ ਸੇਫ ਹੋਵੇ, ਫਿਰ ਤਾਂ ਹੈਗੀ ਖੁਸ਼ੀ। ਨਹੀਂ ਤਾਂ ਇਹ ਕਹਿੰਦੇ ਆ ਪੰਜਾਬੀ ਦੀ ਜੇ ਅਸੀਂ ਭਾਸ਼ਾ 'ਚ ਗੱਲ ਕਰੀਏ ਤਾਂ ਉਹਨੂੰ ਤੇ ਸਿਆਪਾ ਹੀ ਕਹਿੰਦੇ ਆ ਪੰਜਾਬੀ 'ਚ, ਪੂਰੀ ਸਿੱਧੀ ਲੈਂਗੁਏਜ ਜਿਹੜੀ ਹੈਗੀ। ਤਾਂ ਆਪਾਂ ਉਸ ਥਾਂ ਦੇ ਨਾ ਜਾਈਏ, ਇੱਕ ਚੰਗੇ ਮਾਹੌਲ ਨੂੰ ਸਿਰਜੀਏ, ਆਪ ਵੀ ਖੁਸ਼ ਰਹੀਏ, ਦੂਜਿਆਂ ਨੇ ਵੀ ਖੁਸ਼ ਰਹਿਣ ਦਈਏ। ਸੋ ਜੀ ਹਾਂ, ਸਟੂਡੈਂਟ ਦੀ ਜਿਹੜੀ ਅੱਜ ਕੱਲ੍ਹ ਗੱਲਬਾਤ ਚੱਲ ਰਹੀ ਹੈ ਕਿ ਉਹਨਾਂ ਦੇ 40 ਘੰਟੇ ਤੋੜ ਕੇ 20 ਘੰਟੇ ਕਰ ਦਿੱਤੇ ਜਾਣੇ ਆ। ਇੱਕ ਬੜੀ ਵੱਡੀ ਜਿਹੜੀ ਹੈ ਉਹਦੇ ਨਾਲ ਉਛਲ ਕੀ ਕਹਿੰਦੇ ਆ ਹਲਚਲ ਹੋ ਜਾਣੀ ਹੈ। ਸੌਰੀ, ਪੰਜਾਬੀ ਕਹਿੰਦੇ ਕੈਨੇਡਾ 'ਚ ਆ ਕੇ ਦੀ ਪੰਜਾਬੀ ਭੁੱਲ ਜਾਂਦੀ। ਸੋ ਹਲਚਲ ਹੋਣੀ ਹੈ ਤੇ ਉਹਦੇ ਬਾਰੇ ਅਸੀਂ ਸੁਣਾਂਗੇ। ਸਰਬ ਆਪਣੇ ਗੁਰਲੀਨ ਜੀ ਸਾਨੂੰ ਕੀ ਰਾਏ ਦਿੰਦੇ, ਉਸ ਤੋਂ ਬਾਅਦ ਸਾਡੇ ਕੋਲ ਪੂਰੀ ਉਹਦੀ ਡਿਟੇਲ, ਅਸੀਂ ਪੂਰਾ ਕਾਗਜ਼ ਹੱਥ ਨਾਲ ਲਿਖੀ ਬੈਠੇ ਹਾਂ ਕਿ ਗੱਲ ਕਰਨੀ ਅਸੀਂ ਇਹਦੇ ਬਾਰੇ। ਲਿਆਓ ਜੀ, ਅਸੀਂ ਆਪਣੀਆਂ ਗੱਲਾਂ ਤੇ ਥੋੜ੍ਹੀ ਦੇਰ ਹੋਲਡ ਕਰ ਲੈਂਦੇ ਹਾਂ, ਗੁਰਲੀਨ ਜੀ ਨੂੰ ਸਟੇਜ ਤੇ ਲੈ ਕੇ ਆਵਾਂਗੇ। ਗੁਰਲੀਨ ਜੀ 4-ਵੇ ਇਮੀਗ੍ਰੇਸ਼ਨ ਦੇ ਮਾਲਕ ਨੇ ਜੀ, ਇੱਕ ਬੜੀ ਸਕਸੈਸਫੁਲ ਕੰਪਨੀ 'ਚ ਆ ਰਹੇ। ਇਹਨਾਂ ਦੇ ਕੋਲ ਇੰਨੀ ਕੋਈ ਐਪਲੀਕੇਸ਼ਨ ਹੈਗੀਆਂ ਕਿ ਮੈਂ ਹੈਰਾਨ ਹਾਂ ਕਿ ਇਹ ਇਕੱਲੀ ਜਿੰਦ ਜਾਨ ਆ ਤੇ ਕਿੱਦਾਂ ਇੰਨਾ ਵੱਡਾ ਕੰਮ ਖਿੱਚੀ ਜਾਂਦੇ ਆ। ਇਹਨਾਂ ਦਾ ਸਕਸੈਸ ਰੇਟ ਜਿਹੜਾ ਉਹ ਤਕਰੀਬਨ 100% ਹੀ ਹੈ। ਤਕਰੀਬਨ ਇਸ ਲਈ ਕਹਿਣਾ ਪੈਂਦਾ ਕਿ ਤੁਸੀਂ ਮੇਰਾ ਗਲਾ ਨਾ ਪਾੜ ਲਓ ਆਗੇ। ਤੋ ਸਟੂਡੈਂਟਸ ਇਹਨਾਂ ਨਾਲ ਬਹੁਤ ਕੰਮ ਕਰਦੇ ਆ ਜੀ, ਬੜੇ ਖੁਸ਼ ਹੈ ਇਹਨਾਂ ਦੀ ਸਰਵਿਸ ਤੋਂ। ਤੁਸੀਂ ਇਹਨਾਂ ਨੂੰ ਕਾਲ ਕਰ ਲਿਓ 6474658894। ਸਰਬਜੀਤ ਲੁੱਦੜ ਇੰਸ਼ੋਰੈਂਸ ਦਾ ਕੰਮ ਕਰਦੇ ਆ, ਉਹਨਾਂ ਦੀ ਕੰਪਨੀ ਹੈ ਬਿਯੋਂਡ ਕੇਅਰ ਇੰਸ਼ੋਰੈਂਸ ਜਿਹੜੀ ਹੈਗੀ ਆ ਸੋਲਿਊਸ਼ਨ। 416-879-3039 416-879-3039 ਜੀ। ਇਹਨਾਂ ਦਾ ਬੇਟਾ ਬਹੁਤ ਚੰਗੀਆਂ ਡਿਸ਼ਿਜ਼ ਬਣਾਉਂਦੇ ਆ ਜੀ। ਤੁਸੀਂ ਕਦੇ ਖਾਣੀ ਹੋਏ, ਆਰਡਰ ਕਰਨਾ ਤੇ ਇਹਨਾਂ ਨੂੰ ਕਾਲ ਕਰ ਲਿਓ ਇਸੇ ਨੰਬਰ ਉੱਤੇ 4168793039। ਅੰਮ੍ਰਿਤਪਾਲ ਸੂਰਾ ਕੱਲ੍ਹ ਸਾਡੇ ਨਾਲ ਪ੍ਰੋਗਰਾਮ 'ਚ ਆਏ ਸੀਗੇ ਜੀ। 7789991531। ਇਹ ਐਬਟਸਵਰਡ BC 'ਚ ਕੰਮ ਕਰਦੇ ਆ। ਉੱਥੋਂ ਤੁਸੀਂ ਇਹਨਾਂ ਕੋਲੋਂ ਕੋਈ ਵੀ ਪ੍ਰਾਪਰਟੀ ਬਾਏ ਸੈਲ, ਰੈਂਟ, ਇਨਵੈਸਟ, ਮਲਟੀ ਰੈਜ਼ੀਡੈਂਸ਼ੀਅਲ, ਮਲਟੀ ਯੂਨਿਟ, ਮਲਟੀਪਲੈਕਸਿਸ, ਕੋਈ ਵੀ ਤੁਸੀਂ ਇਹਨਾਂ ਕੋਲੋਂ ਚੱਕੋ, ਤੁਹਾਨੂੰ ਮਦਦ ਕਰਨਗੇ। ਅਕਬਰ ਵਾਰਿਸ ਸਾਹਿਬ 416-371-9849। ਕੈਨੇਡੀਅਨ ਸੇਫਟੀ ਟ੍ਰੇਨਰ ਕੰਪਨੀ ਰਨ ਕਰਦੇ ਆ ਜੀ। ਤੇ ਇਹ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਦੇ ਡਰਾਈਵਰ ਨੂੰ ਟ੍ਰੇਨ ਕਰਦੇ ਆ, ਸਰਕਲ ਇੰਸਪੈਕਸ਼ਨ ਕਰਾਉਂਦੇ ਆ ਤੇ ਉਹਨਾਂ ਨੂੰ ਜੋ ਵੀ ਟਰੱਕ ਡਰਾਈਵਿੰਗ 'ਚ ਬੈਸਟ ਪ੍ਰੈਕਟਿਸ ਹੈਗੀ ਆ ਉਹਦੇ ਬਾਰੇ ਜਾਣੂ ਕਰਵਾਉਂਦੇ ਆ। ਤਾਂ ਆਓ ਅਸੀਂ ਵਕਤ ਨਾ ਖਰਾਬ ਕਰਦੇ ਹੋਏ ਗੁਰਲੀਨ ਜੀ ਨੂੰ ਤੁਹਾਡੇ ਰੂਬਰੂ ਪੇਸ਼ ਕਰੀਏ ਤੇ ਸੁਣੀਏ ਉਹਨਾਂ ਦੇ ਕੋਲ ਸਾਨੂੰ ਕੀ ਗੱਲਾਂ ਸੁਣਨ ਨੂੰ ਪੈਣੀਆਂ। ਤੇ ਗੁਰਲੀਨ ਜੀ, ਵੈਲਕਮ ਟੂ ਦਾ ਸ਼ੋ ਜੀ। Thank you so much, Mr. Paul Chima ji, for such a warm welcome. Well, thank you very much for showing up. ਮੈਂ ਸੋਚ ਰਿਹਾ ਸੀ ਕਿ ਪਤਾ ਨਹੀਂ ਗੁਰਲੀਨ ਜੀ ਅੱਜ ਕਿਧਰੇ ਬਿਜ਼ੀ ਹੋ ਕੇ ਲੱਗਦੇ ਆ, ਜਿਹੜੇ ਮੈਨੂੰ ਦਿਖ ਨਹੀਂ ਰਹੇ ਕੈਮਰੇ ਉੱਤੇ, ਪਰ ਆਈ ਐਮ ਵੈਰੀ ਹੈਪੀ ਦੈਟ ਯੂ ਆਰ ਹੇਅਰ। ਜਿਹੜੀ ਤੁਸੀਂ ਗੱਲ ਪਿੱਛੇ ਜੇ ਕੀਤੀ ਸੀਗੀ ਮੇਰੇ ਖਿਆਲ 10-15 ਦਿਨ ਪਹਿਲਾਂ, ਉਹਦੀਆਂ ਹੁਣ ਉਹਦੇ ਚਰਚੇ ਸ਼ੁਰੂ ਹੋ ਗਏ ਆ ਜੀ। ਸੋ ਯੂ ਆਰ ਦਾ ਫਸਟ ਪਰਸਨ ਟੂ ਬ੍ਰੇਕ ਦਾ ਨਿਊਜ਼। ਜਿਹੜੇ ਸਟੂਡੈਂਟਸ ਦੀ ਜਿਹੜੀ ਇਹਨਾਂ ਨੇ ਪਾਇਲਟ ਪ੍ਰੋਜੈਕਟ ਰਨ ਕੀਤਾ ਸੀਗਾ ਨਵੰਬਰ 2022 ਦੇ ਵਿੱਚ ਟੂ ਫਿਕਸ ਦਾ ਲੇਬਰ ਸ਼ਾਰਟੇਜ, ਉਹਦੀ ਮਿਆਦ ਜਿਹੜੀ ਹੈ ਖਤਮ ਹੋਣ ਵਾਲੀ ਹੈ 31 ਦਸੰਬਰ ਨੂੰ। ਤੇ ਇਹਦੇ ਨਾਲ ਬਹੁਤ ਜ਼ਿਆਦਾ ਮੂਵਮੈਂਟ ਹੋ ਰਹੀ ਹੈ, ਬੱਚਿਆਂ ਦੇ ਦਿਮਾਗ ਤੇ ਬੜਾ ਸਟ੍ਰੈਸ ਪੈ ਰਿਹਾ। ਤੇ ਜਿਹੜੀ ਇਹਨਾਂ ਦੀ ਕੋਈ ਸੈਨੇਟ ਹੈਗੀ ਆ, ਉਹਨੇ ਆਪਣੀ ਸੈਪਟੰਬਰ ਦੀ ਰਿਪੋਰਟ 'ਚ ਇਹ ਰਿਕਮੈਂਡ ਕੀਤਾ ਕਿ ਸਟੂਡੈਂਟਸ ਨੂੰ 20 ਘੰਟੇ ਤੋਂ ਜ਼ਿਆਦਾ ਕੰਮ ਨਹੀਂ ਕਰਨ ਦੇਣਾ ਚਾਹੀਦਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਸਟੂਡੈਂਟ ਸਟੱਡੀ ਪਰਮਿਟ ਹੈਗਾ ਉਹਨੂੰ ਸਿਰਫ ਬੈਕਡੋਰ ਐਂਟਰੀ ਦੇ ਉੱਤੇ ਵਾਸਤੇ ਹੀ ਯੂਜ਼ ਕੀਤਾ ਜਾਵੇ ਐਜ਼ ਡਿਕੋਏ ਪਰਮਿਟ ਟੂ ਗੇਨ ਐਂਟਰੀ ਇਨਟੂ ਪੀਆਰਸ਼ਿਪ। ਕੀ ਤੁਸੀਂ ਇਹਦੇ ਬਾਰੇ ਗੱਲਬਾਤ ਕਰਨੀ ਚਾਹੋਗੇ?
ਮੈਨੂੰ ਪਤਾ ਤੁਸੀਂ ਸਟੂਡੈਂਟ ਵੱਲ ਹਮੇਸ਼ਾ ਗੱਲ ਕਰਦੇ ਹੋ, ਐਂਡ ਆਈ ਐਮ ਪ੍ਰਾਊਡ ਆਫ दैट। ਮੈਂ ਵੀ ਇਹੀ ਚਾਹੂੰਗਾ ਕਿ ਸਟੂਡੈਂਟਸ ਨੂੰ 40 ਘੰਟੇ ਕੰਮ ਕਰਨ ਦੇਣਾ ਚਾਹੀਦਾ। जी, well, Mr. Palchima ji, yes, it was a temporary public policy that was launched back in 2023 only. ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ okay, students they will be allowed to work 35 hours per week as per the public policy. ਜੀ When it's back to the basics and students will only be allowed to work 20 hours. And this public policy is expiring on December 31st. So January 1st onwards, international students sirf 20 hours off campus job kar sakde ne as of now. So ਤੁਸੀਂ ਮੈਨੂੰ well, thank you so much ਜੀ ਤੁਸੀਂ ਜੇ ਤੁਹਾਡਾ ਇਹ aspect ਆ ਮੇਰੇ ਵਾਸਤੇ ਕਿ I always support students, well, it goes both ways. Actually, they're right about it. Government is definitely right about it at the moment. Ki saying ki je international students no more than 20 hours per week allow kita jave. Maybe they are planning to drop out of their college. Yeah, but as per the public policy, they will only be allowed. They are only allowed to work 35 hours per week, provided they are full time enrolled into their course. ਜੀ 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 So ਅਗਰ ਜੇ ਤੁਹਾਡੀ if you're not a full time student or ਤੁਸੀਂ full time ਆਪਣੇ college ਦੇ ਵਿੱਚ enrolled ਨਹੀਂ ਹੈਗੇ, then there is no point thinking ਵੀ ਤੁਸੀਂ ਸ਼ਾਇਦ ਕੰਮ ਕਰ ਸਕਦੇ ਹੋ. Of course not, ਕਿਉਂਕਿ ਤੁਹਾਨੂੰ ਆਪਣਾ status maintain ਕਰਕੇ ਰੱਖਣਾ ਹੀ ਪੈਣਾ ਸੀ ਜੀ। So ਕਹਿਣ ਦਾ ਮਤਲਬ ਇਹ ਹੈਗਾ ਕਿ ਇਹ ਜਿਹੜੀ policy ਸੀ, this was to support international students and the labor market with their demand, because it was anticipated at that moment ki bhi there's a shortage, real time shortage of labor in the market, and just to cater that need, that this public policy was announced. Hun dusri gal rahi ki international students, they were bearing a burden of COVID as well. COVID ਦੌਰਾਨ ਬਹੁਤਿਆਂ ਦੀਆਂ jobs ਗਈਆਂ, they were into financial crisis. That's right. So just to support them post COVID tenure, this policy was announced. ਹੁਣ ਕਿਉਂਕਿ as per Canadian government, things are back to the basics, ਤੇ ਉਹਨਾਂ ਨੂੰ ਲੱਗਦਾ ਹੈ ਕਿ this policy should be it's time to just re-announce the policy. It's time to just restructure the policy in a way that students cannot work more than 20 hours per week. Yes. ਬਿਲਕੁਲ ਸਹੀ ਗੱਲ ਆ। ਅਸੀਂ ਜਿਹੜਾ ਮੁੱਖ ਮੁੱਦਾ ਰੱਖਿਆ ਸੀਗਾ, ਅਸੀਂ ਆਪਣੀ ਟਾਕ ਦੇ ਉੱਤੇ ਹੀ ਰੱਖਿਆ ਸੀਗਾ ਕਿ ਕਿਉਂਕਿ ਮੈਨੂੰ ਪਤਾ ਨਹੀਂ ਸੀ ਤੁਸੀਂ ਆਉਣਾ ਕਿ ਨਹੀਂ ਆਉਣਾ, ਸੋ ਆਈ ਹੈਵ ਐਕਚੁਅਲੀ ਪਲੈਨਡ ਅ ਡਿਫਰੈਂਟ ਬ੍ਰੌਡਕਾਸਟ। ਸੋ ਇਸ ਤੋਂ ਇਲਾਵਾ ਚਲੋ ਇਹ ਤਾਂ ਅਸੀਂ ਗੱਲ ਤੁਹਾਡੇ ਜਾਣ ਤੋਂ ਬਾਅਦ ਵੀ ਕਰਨੀ ਹੈ, ਕਿਉਂਕਿ ਸਾਡਾ ਇਹ 'ਤੇ ਬੜਾ ਲੰਬਾ ਚੌੜਾ ਅਸੀਂ ਆਰਟੀਕਲ ਬਣਾਏ ਬੈਠੇ ਹਾਂ। ਤੇ ਇਸ ਤੋਂ ਇਲਾਵਾ ਤੁਸੀਂ ਸਾਡੇ ਨਾਲ ਕੀ ਡਿਸਕਸ ਕਰਨਾ ਚਾਹੋਗੇ? ਤੁਹਾਡੇ ਲੋਟਰੀ ਡਰਾ ਦਾ ਕੋਈ ਹਿਸਾਬ ਕਿਤਾਬ ਆਇਆ, ਕੋਈ ਇਹੋ ਜਿਹੀ ਖਬਰ ਸਾਨੂੰ ਸਮਝਾਓ, ਕੁਛ ਐਜੂਕੇਟ ਕਰੋ ਸਾਨੂੰ ਸਾਰਿਆਂ ਨੂੰ। ਹਾਂਜੀ, so Ontario ਦਾ draw ਜਿਹੜਾ ਹੈ, okay, so as of now we have not seen any of the express entry draw for the month of November as well. November ਦੇ ਵਿੱਚ ਕੋਈ ਵੀ draw ਦੇਖਣ ਨੂੰ ਨਹੀਂ ਮਿਲਿਆ। December usually ਜਿਹੜੇ draws ਨੇ ਉਹ December 10 onwards announce ਹੁੰਦੇ ਨੇ, so ਜੇ December 10 onwards ਕੋਈ draw ਆਉਂਦਾ ਆ ਤੇ definitely I would love to share the updates and brief about the draws. But as of now, yes, we express entry the draw ਸਾਨੂੰ ਦੇਖਣ ਨੂੰ ਨਹੀਂ ਮਿਲਿਆ, but Ontario the human care healthcare priority stream ਦੇ ਵਿੱਚ we have recently, a draw was announced recently, just to give audience an update. Let me just give an insight about it. Just give me a moment, please. So a draw it was just announced
yesterday, and that was for Human Capital Priority Stream. Human ਜਿਹਦਾ capital CRS priority score stream, ਹੈਗਾ, ਅੱਛਾ ਜੀ। that's right. So ਇਹਦਾ ਜਿਹੜਾ CRS score ਆ, it is between 404 till 404, and there is a range, so 404 to 430. Candidates were picked ਜਿਨ੍ਹਾਂ ਦਾ lowest score was the score was as low as 404 and was as high as 430, and 1052 matlab 1052 ITAs issue hoya ne, and this is what I have in terms of draw. Not even, this is for OINP, Ontario Immigration Nominee Program. Okay, ਜੀ, ਵੈਰੀ ਗੁੱਡ ਜੀ। ਸੋ ਇਸ ਤੋਂ ਇਲਾਵਾ ਕੀ ਕੋਈ ਤੁਹਾਡੀ ਇਮੀਗ੍ਰੇਸ਼ਨ ਦੇ ਵਿੱਚ ਕੀ ਹਲਚਲ ਹੋ ਰਹੀ ਹੈ? ਕੋਈ ਪਹਿਲਾਂ ਸਾਨੂੰ ਲੱਗਦਾ ਸੀ ਕਿ ਐਡਾ ਵੱਡਾ ਡਿਪਾਰਟਮੈਂਟ ਨਹੀਂ ਗਾ, ਵੀ ਇੱਕ ਵਾਰੀ ਇਹਨਾਂ ਨੇ ਅਨਾਊਂਸ ਕਰ ਦਿੱਤਾ ਉਸ ਤੋਂ ਬਾਅਦ ਸੋ ਜਾਂਦੇ ਸ਼ਾਇਦ ਇਹ, ਪਰ ਤੁਹਾਡੀਆਂ ਗੱਲਾਂ ਸੁਣ ਕੇ ਲੱਗਦਾ ਨਹੀਂ ਗਾ ਕਿ ਇੰਨੀ ਜਲਦੀ ਸੌਂਦੇ ਆ, ਇਹਦਾ ਕੁਛ ਨਾ ਕੁਛ ਕਰੀ ਜਾਂਦੇ ਆ 24 ਘੰਟੇ। ਸੋ ਇਟਸ ਕਾਈਂਡ ਆਫ ਵੈਰੀ ਡਾਇਨਾਮਿਕ ਇੰਡਸਟਰੀ, I guess. It is indeed a very dynamic industry, I must mention. And definitely it is ਹੁਣ ਜਿਵੇਂ ਕਿ ਤੁਸੀਂ obvious ਆ ਜਿਹੜਾ ਅੱਜ ਦਾ ਪੱਖ ਦਾ ਮੁੱਦਾ ਆ, ਮੈਂ ਕਹੂੰਗੀ ਕਿ ਇਸ ਟਾਈਮ ਤੇ ਜੇ ਦੇ ਬਾਰੇ every immigration consultant might have maybe everybody in our lobby as well would have spoken to their clients about the reintroduction of 20 hours weekly cap for international students. So कहने का मतलब ये हैगा कि इस तो अलावा जिहड़ा international students वास्ते ਅਸੀਂ सोच रहे सी कि okay, you know what, maybe this will stay forever. We do not see this. We do not foresee any of such announcement, क्योंकि ਹੁਣ तक जे अगर कोई announcement आनी हुंदी तां it would have been already announced, but as of now it's just this is what we have seen so far. ਕਹਿ ਰਹੇ ਆ ਕਿ ਜੀ IRCC ਜਿਹੜਾ ਉਹ ਅਸੈਸ ਕਰ ਰਿਹਾ ਸਿਚੁਏਸ਼ਨ ਨੂੰ, ਉਹ ਦੇਖ ਰਿਹਾ ਦੀ ਕੀ ਇੰਪਲੀਕੇਸ਼ਨ ਹੋਣੀ ਆ, ਤੇ ਕਿਉਂਕਿ ਦੂਸਰੇ ਪਾਸੇ ਜਿੰਨੀ ਕੁ ਮੇਰੀ ਨੌਲੇਜ ਹੈਗੀ ਆ, ਜਿਹੜਾ ਓਪੋਜੀਸ਼ਨ ਪਾਰਟੀ ਦਾ ਲੀਡਰ ਹੈ ਪੀਰੀ ਪੋਲੀਵਰ ਕੁਛ ਇੱਦਾਂ ਕਰਕੇ ਜੀ, ਉਹ ਬੜਾ ਸਲੈਮ ਡਾਊਨ ਕਰ ਰਿਹਾ। ਉਹ ਕਹਿੰਦਾ ਕਿ ਇਹ ਇੱਕ ਕਿਸਮ ਦੀ ਇਲੀਗਲ ਐਂਟਰੀ ਹੈ ਕੈਨੇਡਾ ਦੇ ਵਿੱਚ, ਸਟੂਡੈਂਟ ਤੌਰ ਤੇ ਆਉਂਦੇ ਆ ਬਟ ਫੋਕਸ ਔਨ ਬੀਇੰਗ ਪੀਆਰ। ਇਹ ਉਸ ਦੇ ਬਾਰੇ ਸ਼ਾਇਦ ਕਿ ਇੱਕ ਸਰਕਾਰ ਉਹਦੇ ਪ੍ਰੈਸ਼ਰ 'ਚ ਆ ਕੇ ਇੱਦਾਂ ਕੁਛ ਕਰ ਰਹੀ ਹੈ, ਕੀ ਕਰ ਰਹੀ ਹੈ, ਇਟ ਰਿਮੇਨਸ ਟੂ ਬੀ ਸੀਨ ਕਿ ਇਹਦਾ ਆਪਸ ਕਿਹੜੇ ਪਾਸੇ ਕਨੈਕਸ਼ਨ ਬਹਿੰਦਾ ਆ ਕੇ। Yeah, of course, like everybody is aware of the fact not giving my political opinion, but it's in general. Yeah. Everybody does understand that liberals, they were very inclined towards increasing the immigration limit, calling on definitely international students nu ਇਹਨਾਂ ਦੇ at least 8 years ਦੇ tenure ਦਾ ਕਾਫੀ benefit ਮਿਲਿਆ। For instance, ਜਿਹੜੀਆਂ extensions ਦੇਖੀਆਂ ਗਈਆਂ 18 months ਦੀਆਂ, they were never announced post this tenure. ਫਿਰ ਉਸ ਤੋਂ ਇਲਾਵਾ ਜਿਹੜਾ draw express entry ਦਾ cut off score ਆ, this was decreased to 431 back in 2015 2016, ਔਰ ਉਸ ਤੋਂ ਇਲਾਵਾ ਵੀ ਕਾਫੀ public policies। COVID ਦੇ ਵਿੱਚ ਇੱਕ draw ਆਇਆ 75, CRS score ਜਿਹਦਾ 75 ਸੀ, pretty much everybody was able to file their permanent residency with that score. So ਕਹਿਣ ਦਾ ਮਤਲਬ ਇਹ ਹੈਗਾ ਕਿ ਅਗਰ ਲਿਬਰਲਸ ਨੇ ਇੰਨੀ ਲੀਨੀਅੰਸੀ ਦਿਖਾਈ ਤੇ obviously ਜਿਹੜਾ influx of international students ਜਾਂ influx of skilled workers could be seen in the country, ਜਿਹਦੇ ਵਿੱਚ ਚਾਹੇ refugee claimant, ਚਾਹੇ skilled worker ਵੀ ਛੱਡੇ, but ਜੋ ਬਾਕੀ ਕੈਟੇਗਰੀਜ਼ ਵੀ ਹੈਗੀਆਂ ਨੇ, let it be refugee claimants ਜਾਂ ਇੱਕ humanitarian and compassionate grounds ਦੀਆਂ ਜਿਹੜੇ applicants ਨੇ, definitely they have seen a decline. But other than that, specifically ਹਰੇਕ ਕੈਟੇਗਰੀ ਨੂੰ ਇਹਨਾਂ ਦੀਆਂ lenient policies ਦਾ ਇੱਕ benefit ਮਿਲਿਆ. So if they will lose power, chances are fair ਕਿ students ਨੂੰ ਇਸ ਤੋਂ ਜ਼ਿਆਦਾ I would say they will be scrutinized more in terms of permanent residency. Maybe in nearby future, ਜਿਹੜਾ ਅੱਜ ਦਾ draw 500 plus ਦਾ ਅਸੀਂ ਦੇਖ ਰਹੇ ਹਾਂ all program draw, ਕਿਤੇ ਇਹ ਨਾ ਹੋਵੇ ਕੱਲ ਨੂੰ 800 plus ਸਾਨੂੰ ਦੇਖਣ ਨੂੰ ਮਿਲੇ, and maybe it will be a dream of many to file their permanent residency. So let's see how things go. It is all hit and run. All hit and run, ਬਿਲਕੁਲ ਸਹੀ ਗੱਲ ਹੈ। ਗੱਲ ਇਹ ਹੈ ਕਿ ਜਿਹੜੀ ਇਹਨਾਂ ਦੀ ਜਿਹੜਾ ਪਰਪਸ ਸੀਗਾ ਇਹਨਾਂ ਦਾ, ਉਹ ਇਹ ਸੀਗਾ
ਕਿ ਜੀ ਲੇਬਰ ਸ਼ਾਰਟੇਜ ਕਰਕੇ ਇਹਨਾਂ ਨੇ 20 ਓਵਰ ਤੋਂ 40 ਓਵਰ ਕੀਤਾ। ਲੇਬਰ ਸ਼ਾਰਟੇਜ ਤੇ ਹਲੇ ਵੀ ਉੱਥੇ ਦੇ ਉੱਥੇ ਹੀ ਖੜੀ, ਹਲੇ ਕਿਹੜਾ ਖਤਮ ਹੋ ਗਈ ਹੈ। ਲੇਬਰ ਸ਼ਾਰਟੇਜ ਦਾ ਵਰਸ ਹੋਣੀ ਹੈ ਕਿਉਂਕਿ ਜਨਰੇਸ਼ਨ ਜਿਹੜੀਆਂ ਸਾਡੀਆਂ ਕੈਨੇਡੀਅਨ ਉਹ ਰਿਟਾਇਰ ਹੋ ਰਹੀਆਂ, ਓਲਡ ਹੋ ਗਈਆਂ, ਨਹੀਂ ਕੰਮ ਕਰ ਸਕਦੀਆਂ। ਉਹ ਇੱਕ ਪਿੱਛੇ ਕੁਝ ਸਾਲ ਹੋ ਗਏ ਮੈਂ ਸਟੱਡੀ ਪੜ੍ਹੀ ਸੀਗੀ, ਉਸੇ ਲਿਖਿਆ ਸੀ ਕਿ ਬਾਈ 2030 100% ਲੇਬਰ ਫੋਰਸ ਵਿਲ ਬੀ ਇਮੀਗ੍ਰੈਂਟਸ। ਤੇ ਹੁਣ ਇਮੀਗ੍ਰੈਂਟਸ ਆ ਰਹੇ ਹੈ, ਹੁਣ ਇਹਨਾਂ ਨੂੰ ਇਹ ਹੈ ਕਿ ਕਿਉਂ ਆ ਰਹੇ ਆ, ਕਿੱਦਾਂ ਕੰਟਰੋਲ ਕੀਤਾ ਜਾਏ। ਉਹ ਪਹਿਲਾਂ ਇੱਕ ਚੀਜ਼ ਖੜੀ ਕਰਦੇ ਆ, ਫਿਰ ਉਹਨੂੰ ਕੰਟਰੋਲ ਕਰਦੇ ਆ, ਫਿਰ ਦੁਬਾਰਾ ਖੜੀ ਕਰਦੇ ਆ, ਫਿਰ ਕੰਟਰੋਲ ਕਰਦੇ ਆ। ਇਹ ਉਹੀ ਗੱਲ ਹੈ ਜਿਹੜੇ ਬੈਂਕ ਆਫ ਕੈਨੇਡਾ ਵਾਲੇ ਕਰਦੇ ਆ, ਇਨਫਲੇਸ਼ਨ ਉੱਪਰ ਰੇਟ ਚੱਕ ਦਿਓ, ਇਨਫਲੇਸ਼ਨ ਡਾਊਨ ਰੇਟ ਘਟਾ ਦਿਓ। ਦੇ ਕੀਪ ਐਕਸਪੈਰੀਮੈਂਟਿੰਗ ਵਿਦ ਹਿਊਮਨ ਬੀਇੰਗਸ ਇਨ ਰੀਅਲ ਸੈਂਸ। Mr. Paul ji, well, I personally believe ਜਿਹੜੇ figures ਦੱਸੇ ਜਾ ਰਹੇ ਆ ਨਾ ਕਿ ਇੰਨੀ labor shortage ਆ, sometimes ਇਹ stats ਜਿਹੜੀ government of Canada ਲੈਂਦੀ ਆ, ਇਹ ਲੈਂਦੀ ਆ ESDC ਦੀ website ਤੋਂ, ਜਾਂ ਹੋਰ ਵੀ ਕਾਫੀ ਜਿਵੇਂ job sites ਤੇ ਕਿੰਨੀਆਂ jobs posted ਨੇ, so ਉਹਦੇ ਹਿਸਾਬ ਨਾਲ you know they determine their stats. But usually, let me tell you one thing, sometimes it is all I would not say it's fake, but it is miscalculated ਕਿਉਂਕਿ ਜਿਹੜੀਆਂ job market ਦੀਆਂ needs ਹੁੰਦੀਆਂ ਉਹ realistic ਤੁਹਾਡੀ economy ਤੇ depend ਕਰਦੀਆਂ। economy ਦੇ figures ਤਾਂ ਕੁਝ ਹੋਰ ਕਹਿ ਰਹੇ ਨੇ, economy ਦਾ ਕਹਿ ਰਹੀ ਹੈ ਜੀ recession ਆ ਗਈ, economy ਦੇ ਹਿਸਾਬ ਨਾਲ ਤਾਂ jobs ਮਿਲ ਹੀ ਨਹੀਂ ਰਹੀਆਂ। I've seen so many immigrants who have had flown in past 1 year, they're still unemployed because job market is very slow at the moment, let it be IT, let it be banking, let it be any other sector. Comparatively, आज तो 2 या 4, I would say post 2015, we have seen this market was growing. Jithe I think Canadian economy was very fast growing. Jithe job market भी बहुत ज़्यादा I would say was very aggressive. Applicants ਨੂੰ jobs मिल रही सी। चलो अगर किसी ਨੂੰ एक I would say you know based on their experience, if they were not able to get into the job market right away, ਪਰ ਉਹਨਾਂ ਨੂੰ ਬੇਸਿਕ ਜੌਬਸ ਮਿਲ ਰਹੀਆਂ ਸੀ। ਅੱਜ ਕੱਲ੍ਹ ਤਾਂ ਤੁਸੀਂ ਐਮਾਜ਼ਨ ਦੇ ਵਿੱਚ ਦੇਖ ਲਓ ਕਿੰਨੀ ਘੱਟ ਹਾਇਰਿੰਗ ਚੱਲ ਰਹੀ ਹੈ। ਇਟਸ ਲਾਈਕ ਜੀ ਹਾਲਾਂਕਿ ਕਿੰਨਾ ਵੱਡਾ ਅਦਾਰਾ ਜੀ ਐਮਾਜ਼ਨ ਦਾ, ਕਿੰਨੇ ਵੱਡੇ ਨੇ ਵੇਅਰ ਹਾਊਸ ਹੈਗੇ ਆ। ਡੈਫੀਨਿਟਲੀ। ਸੋ ਜਿਹੜੀ ਇਹ ਇੱਕ ਜਿਹੜਾ ਮਾਰਕੀਟ ਨੂੰ ਦੀ ਸਟੈਟਸ ਨੂੰ ਮਿਸਕੈਲਕੂਲੇਟ ਕੀਤਾ ਜਾਂਦਾ ਆ, ਉਹ ਸਮਟਾਈਮਸ ਕੀ ਹੁੰਦਾ ਕਿ ਜਿਵੇਂ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦੀ ਅਗਰ ਗੱਲ ਕਰਾਂ ਤੇ ਉਹਦੇ ਲਈ ਤਾਂ ਜੌਬ ਪੋਸਟਿੰਗਸ ਕੀਤੀਆਂ ਜਾਣਗੀਆਂ, ਉਹ ਤਾਂ ਤੁਸੀਂ ਆਪਣੀ ਨੀਡ ਵਾਸਤੇ ਕਰਦੇ ਹੋ। ਸਮਟਾਈਮਸ ਦੇयर ਆਰ ਅਦਰ ਫੈਕਟਰਸ ਐਜ਼ ਵੈਲ। ਪਰ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਉਹਨਾਂ ਨੂੰ ਤੁਸੀਂ ਰੀਅਲਿਸਟਿਕ ਫਿਗਰਸ ਨਹੀਂ ਮੰਨ ਸਕਦੇ ਕਿਉਂਕਿ ਇੰਨੀਆਂ ਜੌਬ ਦੀ ਇੰਨੀ ਲੇਬਰ ਦੀ ਸ਼ਾਰਟੇਜ ਹੈ ਜਾਂ ਨਹੀਂ ਹੈ। ਸੋ ਕਹਿਣ ਦਾ ਮਤਲਬ ਇਹੀ ਹੈਗਾ ਕਿ ਜੋ ਗਵਰਨਮੈਂਟ ਨੂੰ ਆਪਣੀਆਂ ਕੈਲਕੂਲੇਸ਼ਨਸ ਤੇ ਥੋੜਾ ਵਰਕਆਊਟ ਕਰਨ ਦੀ ਲੋੜ ਹੈ। ਅਗਰ ਤੁਸੀਂ ਦੇਖੋਗੇ given the recession in the market, yes, it is a imbalanced market at the moment. ਸ਼ਾਇਦ ਇਹਨਾਂ ਨੂੰ ਇੰਨੇ ਇੰਟਰਨੈਸ਼ਨਲ ਜਿਹੜੇ ਆਪਾਂ ਕਹਾਂਗੇ ਕਿ ਜਿੰਨੇ ਸਕਿੱਲਡ ਵਰਕਰ ਦੀ ਇਨਫਲਕਸ ਖੈਰ ਇਸ ਵੇਲੇ ਤਾਂ ਹੈ ਵੀ ਨਹੀਂ, ਬਿਕਾਜ਼ FSW ਫੈਡਰਲ ਸਕਿੱਲਡ ਵਰਕਰ ਦਾ ਤਾਂ ਕੋਈ ਡਰਾ ਦੇਖਣ ਨੂੰ ਵੀ ਨਹੀਂ ਮਿਲ ਰਿਹਾ। ਔਰ ਅਗਰ ਡਰਾਸ ਵੈਸੇ ਵੀ ਜਿਹੜੇ ਆਲ ਪ੍ਰੋਗਰਾਮ ਡਰਾਸ ਆ ਉਹ ਬਹੁਤ ਜ਼ਿਆਦਾ ਸੁਪਰ ਹਾਈ ਆ ਫॉर ਅ ਸਕਿੱਲਡ ਵਰਕਰ, ਕਿਉਂਕਿ 500 plus express entry ਦਾ ਸਕੋਰ would be like somebody who is into 20s, has worked like 5-6 years, and at least so highly qualified people. Not on coffee and I was trying to help their immigration status, but because they were into their 30s, like late 30s, not even early, they were into their late 30s, so they end up losing points for their age. But ਬਾਕੀ ਇੱਕ ਚੀਜ਼ ਹੋਰ ਹੈਗੀ ਹੈ, ਜਦੋਂ ਆਪਾਂ ਕਿਸੇ ਇੰਟਰਨੈਸ਼ਨਲ ਸਕਿੱਲਡ ਵਰਕਰ ਦਾ ਐਕਸਪੀਰੀਅੰਸ ਕਾਊਂਟ ਕਰਨਾ ਹੋਵੇ ਤਾਂ 3+ years ਦਾ ਜਿਹੜੇ ਪੁਆਇੰਟਸ ਨੇ ਉਹ ਸੇਮ ਹੋ ਜਾਂਦੇ ਨੇ ਜੀ। ਸੋ ਚਾਹੇ ਕਿਸੇ ਕੋਲ 15 ਸਾਲ ਦਾ ਐਕਸਪੀਰੀਅੰਸ ਹੋਵੇ, ਚਾਹੇ 20 ਸਾਲ ਦਾ ਐਕਸਪੀਰੀਅੰਸ ਹੋਵੇ, ਤੇ ਚਾਹੇ ਹੋਵੇ 3 ਸਾਲਾਂ ਦਾ, ਪੁਆਇੰਟਸ ਰਿਮੇਨ ਸੇਮ। ਸੋ ਗਿਵਨ ਆਲ ਆਫ ਦਿਸ, ਇੱਕ ਕ੍ਰਾਈਟੇਰੀਆ ਨੂੰ ਦੇਖਦੇ ਹੋਏ I would definitely comment ਕਿ it's not that easy for skilled workers. Yes, 420, 410, 430 could be a genuine score for express entry. ਬਿਲਕੁਲ ਸਹੀ ਗੱਲ ਹੈ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਤੁਹਾਨੂੰ ਪੁੱਛਣੀ ਚਾਹੂੰਗਾ, ਕਿਉਂਕਿ ਸਾਡੀ ਇੰਡਸਟਰੀ 'ਤੇ ਆਮ ਹੀ ਗੱਲਾਂ ਚੱਲਦੀਆਂ, ਜਿਵੇਂ ਸਾਡੀ ਇੰਡਸਟਰੀ 'ਚ ਲੋਕੀ
ਆਪਣੇ ਆਪ ਮਕਾਨ ਵੇਚਣ ਦੀ ਕੋਸ਼ਿਸ਼ ਕਰਦੇ ਆ, ਫਿਰ ਉਹ ਕਹਿੰਦੇ ਜੀ ਅਸੀਂ ਕਮਿਸ਼ਨ ਬਚਾ ਲਈ, ਤੇ ਫਿਰ ਪਤਾ ਲੱਗਦਾ ਜੀ ਕਮਿਸ਼ਨ ਬਚਾਈ ਨਹੀਂ, ਮਕਾਨ ਵੇਚ ਕੇ ਉਹਨਾਂ ਨੂੰ ਕੋਈ ਰਾਦਰ 25-30 ਹਜ਼ਾਰ ਦਾ ਨੁਕਸਾਨ ਹੋ ਗਿਆ, ਕਿਉਂਕਿ ਉਹਨਾਂ 'ਚ ਨੈਗੋਸ਼ੀਏਸ਼ਨ ਸਕਿੱਲ ਹੀ ਨਹੀਂ ਗਾ, ਪ੍ਰਾਪਰਟੀ ਨੂੰ ਪੋਜੀਸ਼ਨ ਕਰਨ ਦਾ ਸਕਿੱਲ ਨਹੀਂ ਗਾ, ਕਿੱਦਾਂ ਮਾਰਕੀਟ 'ਚ ਰੱਖਣੀ ਹੈ, ਕਿੱਦਾਂ ਬਾਇਰ ਲੱਭਣੇ ਆ, ਕਿਹਦੇ ਅਗੇਂਸਟ ਅਸੀਂ ਕੰਪੀਟ ਕਰ ਰਹੇ ਹਾਂ। ਇੱਦਾਂ ਹੀ ਤੁਹਾਡੀ ਇੰਡਸਟਰੀ ਵਿੱਚ, ਕਿਉਂਕਿ ਇਹ ਲੋਕੀ ਫਿਰ ਬਾਅਦ 'ਚ ਰੀਅਲ ਏਸਟੇਟ ਵਾਲਿਆਂ ਕੋਲ ਜਾਂਦੇ ਆ ਫਿਊਚਰ ਦੇ ਵਿੱਚ ਕਿ ਵੀ ਅਸੀਂ ਇੱਕ ਵਾਰੀ ਪੰਗਾ ਲੈ ਲਿਆ, ਹੁਣ ਦੁਬਾਰਾ ਨਹੀਂ ਲੈਣਾ। ਤੁਹਾਡੀ ਇੰਡਸਟਰੀ 'ਚ ਵੀ ਇੱਦਾਂ ਚੱਲਦਾ ਕਿ ਲੋਕੀ ਪਹਿਲਾਂ ਆਪ ਇਮੀਗ੍ਰੇਸ਼ਨ ਦੇ ਡਾਕੂਮੈਂਟ ਆਪਣੇ ਆਪ ਭਰਦੇ ਆ ਕਿ ਮੈਂ ਕਾਹਨੂੰ ਇਮੀਗ੍ਰੇਸ਼ਨ ਏਜੰਟ ਨੂੰ ਪੈਸੇ ਦੇਣੇ ਆ, ਤੇ ਬਾਅਦ ਜਦੋਂ ਨੈਗੇਟਿਵ ਠੱਪਾ ਲੱਗਦਾ ਫਿਰ ਉਹ ਕਹਿੰਦੇ ਸਾਨੂੰ ਤੁਸੀਂ ਪ੍ਰੋਟੈਕਟ ਕਰੋ, ਬਚਾ ਲਓ ਕਿਸੇ ਤਰੀਕੇ। ਆਉਂਦੇ ਰਹਿੰਦੇ ਤੁਹਾਡੇ ਕੋਲ ਇੱਦਾਂ ਦੇ ਕਿ ਆਈ ਐਮ ਜਸਟ ਕਿਊਰੀਅਸ। Yes, Mr. Paul Chima ji, to be honest, ਅੱਜ ਤੱਕ ਮੈਂ ਕਾਫੀ ਇਦਾਂ ਦੇ ਕੇਸਿਸ ਨਾਲ ਡੀਲ ਕੀਤਾ that were self represented, and ਉਹ self representation ਦਾ ਕੀ ਕਹਾਂਗੀ, it was very unfortunate ਕਿ they were misguided in a way, and usually not self represented, ਤੁਸੀਂ ਕਹਿ ਸਕਦੇ self misrepresented। Exactly, ਕਿਉਂਕਿ ਕਿਤੇ ਨਾ ਕਿਤੇ ਅਗਰ ਦੇਖੋ ਮੈਂ I'm not against the fact ਕਿ ਤੁਸੀਂ ਆਪਣੀ ਐਪਲੀਕੇਸ਼ਨ ਨੂੰ ਖੁਦ ਕਰੋ, definitely I encourage audience ki tusi apni applications, if you're in a position and you have enough knowledge, then why not? But ਗੱਲ ਇਸ ਤਰ੍ਹਾਂ ਹੈਗੀ ਹੈ ਕਿ ਅੱਜ ਕੱਲ੍ਹ ਤਾਂ ਜੇ ਤੁਸੀਂ ਮਨੀ ਦੇਣ ਤੋਂ ਬਾਅਦ ਵੀ ਅਗਰ ਤੁਹਾਡਾ ਕੰਮ ਅੱਛਾ ਹੋ ਜਾਏ ਤਾਂ you should be very happy about it, ਕਿਉਂਕਿ ਅੱਜ ਦੀ ਮਾਰਕੀਟ ਦੇ ਵਿੱਚ given immigration ਜਿਹੜੀ ਸਾਡੀ ਲੌਬੀ ਹੈ, I would not count upon agents first of all। ਜਿਹੜੇ ਇੰਡੀਆ ਦੇ ਵਿੱਚ ਕੰਮ ਕਰ ਰਹੇ ਨੇ, ਜਿਹੜੇ ਓਵਰਸੀਜ਼ ਬੈਠੇ ਨੇ, they are agents, they are not even ਜਿਵੇਂ qualified। I can always hire an agent, so an agent would work under me, but he or she is not allowed to practice immigration by law। Basically ਤੁਹਾਡੇ ਟੈਂਟੀਕਲਸ ਹੀ ਨਹੀਂ ਜਿਹੜੇ ਉੱਥੇ ਬੈਠੇ ਆ, ਉਹਨਾਂ ਦਾ ਕੰਮ ਹੈ ਗ੍ਰੈਬ ਕਰਨਾ, ਇੱਧਰ ਸਿੱਟ ਦੇਣਾ and put it on any professional stable। Problem is ਕਿ ਜਦੋਂ ਕਿਉਂਕਿ ਇੰਨੀ ਨੌਲੇਜ ਹੈ ਨਹੀਂ ਇੰਡਸਟਰੀ ਦੇ ਵਿੱਚ, ਤਾਂ ਕੀ ਹੁੰਦਾ ਆ ਕਿ ਕੋਈ ਏਜੰਟ ਤੇ ਕੰਸਲਟੈਂਟ, ਇਮੀਗ੍ਰੇਸ਼ਨ ਕੰਸਲਟੈਂਟ ਦਾ ਜੋ ਰੈਗੂਲੇਟਡ ਆ, ਜਿਹਨੂੰ ਮਾਨਿਅਤਾ ਪ੍ਰਾਪਤ ਆ ਕੈਨੇਡਾ ਦੀ ਗਵਰਨਮੈਂਟ ਵੱਲੋਂ, ਉਹ ਚੀਜ਼ ਦਾ ਉਹ ਫਰਕ ਨਹੀਂ ਸਮਝ ਪਾਉਂਦੇ ਕਈ ਵਾਰੀ। ਬਿਗ ਆਫਿਸਿਸ they are able to sell the word with the big offices, but end of the day ਫਿਰ ਜਿਹੜੀ ਮਿਸਕੈਲਕੂਲੇਸ਼ਨ ਜਾਂ ਜੋ ਫੌਜ ਹੁੰਦਾ ਆ ਉਹ ਬਹੁਤ ਹਾਈ ਲੈਵਲ ਤੇ ਹੁੰਦਾ। ਫॉर ਇੰਸਟੈਂਸ ਮੈਂ ਕਾਫੀ ਇਦਾਂ ਦੀਆਂ ਐਗਜ਼ਾਮਪਲਸ ਦੱਸ ਸਕਦੀ ਹਾਂ ਜਿੱਥੇ ਏਜੰਟਸ ਨੇ ਵਿਜ਼ਿਟਰ ਵੀਜ਼ਾ ਐਪਲੀਕੇਸ਼ਨਸ ਕੀਤੀਆਂ ਕਲਾਇੰਟਸ ਦੀਆਂ, ਐਂਡ ਉਹਨਾਂ ਨੂੰ ਕਦੇ ਕਾਪੀ ਨਹੀਂ ਦਿੱਤੀ ਗਈ ਉਹਨਾਂ ਦੀ ਐਪਲੀਕੇਸ਼ਨ ਦੀ। ਹੁਣ ਤੁਸੀਂ ਇਮੇਜਿਨ ਕਰੋ, ਤੁਸੀਂ ਆਪਣੀ ਐਪਲੀਕੇਸ਼ਨ ਦੀ ਤੁਹਾਡੇ ਕੋਲ ਕਾਪੀ ਨਹੀਂ ਹੈਗੀ, ਕੱਲ ਤੁਸੀਂ ਕੋਈ ਵੀ ਐਪਲੀਕੇਸ਼ਨ ਦੁਬਾਰਾ, ਲੈਟਸ ਸੇ ਤੁਸੀਂ ਇਵਨ ਵਿਜ਼ਿਟਰ ਵੀਜ਼ਾ ਲਈ ਦੁਬਾਰਾ ਅਪਲਾਈ ਕਰਨਾ, you are not in a position to reapply, reason being because ਤੁਹਾਡੇ ਕੋਲ ਪੁਰਾਣੀ ਐਪਲੀਕੇਸ਼ਨ ਦੀ ਕੋਈ ਡਾਕੂਮੈਂਟੇਸ਼ਨ ਹੀ ਨਹੀਂ। people who are, ਮੈਂ ਤੁਹਾਨੂੰ ਐਵੇਂ ਦੇ ਕਲਾਇੰਟਸ ਮਿਲਵਾ ਸਕਦੀ ਹਾਂ ਜਿਹੜੇ ਵਿਚਾਰੇ they are just into farming, they have just completed their grade 12, ਤੇ ਉਹਨਾਂ ਨੂੰ ਇੰਜੀਨੀਅਰ ਸ਼ੋ ਕੀਤਾ ਹੋਇਆ, ਉਹਨਾਂ ਦੀਆਂ ਡਿਗਰੀਜ਼ ਸ਼ੋ ਕੀਤੀਆਂ ਹੋਈਆਂ, ਉਹਨਾਂ ਨੂੰ ਖੁਦ ਹੀ ਨਹੀਂ ਪਤਾ ਕਿ ਸਾਡੀ ਫਾਈਲ ਦੇ ਵਿੱਚ ਕੀ ਕੀ ਸ਼ੋ ਕੀਤਾ ਹੋਇਆ, ਐਂਡ ਉਹਨਾਂ ਕੋਲ ਤਾਂ ਈਵਨ ਆਪਣੀ ਰਿਫਿਊਜ਼ਲ ਲੈਟਰ ਹੈ, ਜੋ ਡਿਸੀਜਨ ਲੈਟਰ ਆ IRCC ਦਾ, ਉਹਦੀ ਕਾਪੀ ਵੀ ਨਹੀਂ ਹੈਗੀ। ਸੋ ਇਮੈਜਿਨ ਇਸ ਤੋਂ, ਕਿਉਂਕਿ ਅਗਰ ਤੁਹਾਡੇ ਕੋਲ ਰਿਫਿਊਜ਼ਲ ਲੈਟਰ ਦੀ ਵੀ ਕਾਪੀ ਨਹੀਂ ਹੈ, ਤੇ ਮੈਂ ਕੋਈ ਵੀ ਏਜੰਟ ਜਾਂ ਕੋਈ ਵੀ ਇਮੀਗ੍ਰੇਸ਼ਨ ਕੰਸਲਟੈਂਟ ਜਾਂ authorized representative is not in a position to request a copy of your file। ਤੁਸੀਂ ATIP, access to information and privacy ਦੇ ਅੰਡਰ ਤੁਸੀਂ ਤਦ ਹੀ ਉਸ particular application ਦੇ ਜਿਹੜੇ record request ਕਰ ਸਕਦੇ ਹੋ ਅਗਰ ਤੁਹਾਡੇ ਕੋਲ ਐਟਲੀਸਟ ਐਪਲੀਕੇਸ਼ਨ ਨੰਬਰ ਹੈਗਾ। ਸੋ ਮੇਰੀ ਰਿਕੁਐਸਟ ਆ ਸਾਰੀ ਆਡੀਅנס ਨੂੰ, ਅਗਰ ਇਨ ਨੀਅਰ ਬਾਈ ਫਿਊਚਰ ਤੁਸੀਂ ਕਿਸੇ ਏਜੰਟ ਦੀ ਸਰਵਿਸ ਯੂਜ਼ ਕਰ ਰਹੇ ਹੋ, ਮੇਕ ਸ਼ੋਰ ਤੁਸੀਂ ਉਹਦੇ ਕੋਲੋਂ ਇਹ ਰਾਈਟਿੰਗ ਦੇ ਵਿੱਚ ਲਓ ਕਿ ਕੱਲ ਸਾਡੀ ਐਪਲੀਕੇਸ਼ਨ ਦਾ ਜੋ ਡਿਸੀਜਨ ਆ, we should be allowed a copy of decision letter। ਬਿਲਕੁਲ ਸਹੀ ਗੱਲ ਆ। ਮੈਨੂੰ ਪੱਕਾ ਯਕੀਨ ਹੈ ਕਿ ਤੁਹਾਡੇ ਕਾਨੂੰਨ ਦੇ ਵਿੱਚ ਕਿਤੇ ਨਾ ਕਿਤੇ ਲਿਖਿਆ ਜ਼ਰੂਰ ਹੋਊਗਾ ਕਿ ਜਿਹੜੇ ਪ੍ਰੋਫੈਸ਼ਨਲਸ ਹੈਗੇ ਆ ਉਹਨਾਂ ਦੀ ਓਬਲੀਗੇਸ਼ਨ ਹੈ ਕਿ ਕਲਾਇੰਟ ਨੂੰ ਉਹਦੀ ਕਾਪੀ ਪ੍ਰੋਵਾਈਡ ਕੀਤੀ ਜਾਵੇ, ਪਰ ਫਿਰ ਵੀ ਇਹਦੇ ਬਾਵਜੂਦ ਲੋਕੀ ਜਿਹੜੇ ਆ ਇਸ ਚੀਜ਼ ਨੂੰ ਓਮਿਟ ਕਰ ਜਾਂਦੇ। ਕਿਉਂਕਿ ਮੇਰਾ ਖਿਆਲ ਸਰਕਾਰ ਇਸ ਚੀਜ਼ ਨੂੰ ਯਕੀਨੀ ਬਣਾਉਂਦੀ ਹੈ ਕਿ ਵੀ ਕਾਪੀ ਹਰ ਇੱਕ ਨੂੰ ਮਿਲਣੀ ਚਾਹੀਦੀ ਹੈ। ਇਟਸ ਰਾਈਟ ਟੂ ਇਨਫੋਰਮੇਸ਼ਨ ਹੈ ਆਪਣਾ, ਕਿਉਂਕਿ ਮੇਰੀ ਐਪਲੀਕੇਸ਼ਨ ਮੈਨੂੰ ਨਾ ਪਤਾ ਹੋਵੇ ਤਾਂ ਕਰਨਾ ਕੀ ਤੇ ਗੱਲ ਕੀ ਹੋਣੀ, ਅਗਲੇ ਨੇ ਫਿਊਚਰ 'ਚ ਕੀ ਕਰਨਾ। ਪਰ ਇਹ ਤੁਸੀਂ ਗੱਲ ਚੰਗੀ ਕੀਤੀ ਕਿ ਲੋਕੀ ਆਪਣੇ ਨੂੰ ਸੈਲਫ ਮਿਸ ਰਿਪਰੈਜ਼ੈਂਟ ਕਰਦੇ ਆ, ਫਿਰ ਇੱਕ ਤਾਂ ਉਹਨਾਂ ਦੇ ਖਰਚੇ ਵੱਧ ਜਾਂਦੇ ਆ ਉਸ ਤੋਂ ਬਾਅਦ, ਅਤੇ ਇੱਕ ਫਿਰ ਉਹਨਾਂ ਦਾ ਇੱਕ ਜਿਹੜਾ ਟਾਈਮ ਆ ਉਹ ਕਿੰਨਾ ਐਕਸਟੈਂਡ ਹੋ ਜਾਂਦਾ।
ਕਿਉਂਕਿ ਤੁਹਾਨੂੰ ਵੀ ਇਹੋ ਜਿਹੀ ਐਪਲੀਕੇਸ਼ਨ ਨੂੰ ਜਿੱਤੇ ਇੱਕ ਵਾਰੀ ਨੈਗੇਟਿਵ ਕਮੈਂਟ ਲੱਗ ਗਿਆ, ਉਹਨੂੰ ਰਿਮੂਵ ਕਰਨ ਵਾਸਤੇ, ਉਹਨੂੰ ਪੋਜ਼ਿਟਿਵ ਮੂਵ ਕਰਨ ਵਾਸਤੇ ਕਿੰਨਾ ਤੁਹਾਡਾ ਜ਼ੋਰ ਲੱਗਣਾ। ਵੈਲ ਮਿਸਟਰ ਪਾਲ ਜੀ, ਮੈਂ ਜੀ ਐਕਚੁਅਲੀ ਉਸ ਤੋਂ ਜ਼ਿਆਦਾ ਤਾਂ ਉਸ ਐਪਲੀਕੇਸ਼ਨ ਦੇ ਰੈਕਡ ਰਿਕੁਐਸਟ ਕਰਨ ਤੇ ਜ਼ੋਰ ਲੱਗ ਜਾਏਗਾ, ਬਿਕਾਜ਼ ਇੱਕ ਮਹੀਨਾ ਤਾਂ ਮਤਲਬ ਕਿਸੇ ਨਾ ਕਿਸੇ ਫਾਈਲ ਕਰਨ ਤੋਂ ਬਾਅਦ at least a month to get the records, and then you would have to review the records and then basically refile the application based on whatever was mentioned. But ਜਦੋਂ ਤੁਸੀਂ ਤੁਹਾਡੇ ਫੈਕਟਸ ਨੂੰ ਹੀ ਇੰਨਾ ਮਿਸਰੀਪ੍ਰੈਜ਼ੈਂਟ ਕਰ ਦਿੱਤਾ ਗਿਆ ਕਿ ਤੁਹਾਡੇ ਕਈ ਵਾਰੀ ਪਾਸਪੋਰਟ ਤੇ ਲਿਖਿਆ ਹੁੰਦਾ ਇਮੀਗ੍ਰੇਸ਼ਨ ਚੈੱਕ ਰਿਕੁਆਇਰਡ, ਕਿਉਂਕਿ ਤੁਸੀਂ ਗ੍ਰੇਡ 10 ਵੀ ਨਹੀਂ ਕੀਤੀ, ਤੇ ਤੁਹਾਡੀ ਐਪਲੀਕੇਸ਼ਨ ਦੇ ਵਿੱਚ ਇਹ ਮੈਂਸ਼ਨ ਕੀਤਾ ਹੁੰਦਾ ਤੁਸੀਂ ਤਾਂ ਇੰਜੀਨੀਅਰ ਹੋ। ਥਿੰਕ ਅਬਾਊਟ ਇਟ, ਉਹ ਤਾਂ ਬਾਈ ਲਾਅ ਹੀ ਮਿਸਰੀਪ੍ਰੈਜ਼ੈਂਟੇਸ਼ਨ ਆ। ਸੋ ਤੁਸੀਂ ਆਪਣੀ ਫਾਈਲ ਜਦੋਂ ਕਿਸੇ ਏਜੰਟ ਨੂੰ ਇਹ ਫੜਾ ਦਿੰਦੇ ਹੋ ਐਂਡ ਤੁਸੀਂ ਐਕਸਪੈਕਟ ਕਰਦੇ ਹੋ ਕਿ ਓਕੇ ਯੂ ਨੋ ਵਟ ਹੀ ਔਰ ਸ਼ੀ ਵਿਲ ਡੂ ਅ ਮੈਜਿਕ, ਆਫ ਕੋਰਸ ਦੇयर इज नो ਮੈਜਿਕ। ਟਰਾਈ ਟੂ explore your options first of all by yourself, and secondly try to seek the help of a professional based in Canada instead of you know being just a victim of overseas ਲੱਭ ਕੇ ਲੈ ਕੇ ਆਉਂਦੇ ਸੀ ਕਿਸੇ ਨੂੰ ਇੱਥੇ ਜਾ। ਠੀਕ ਹੈ, ਦੈਟਸ ਫਾਈਨ। ਮੈਨੂੰ ਨਾ ਇੱਕ ਬੜਾ ਤਜਰਬਾ ਹੋਇਆ ਮਾੜਾ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ, ਉਹਨਾਂ ਦੀ ਇੱਥੇ ਆਫਿਸ ਹੈ, ਸ਼ਾਇਦ ਉਹਨਾਂ ਦੇ ਏਜੰਟ ਹੀ ਹੈਗੇ ਉੱਥੇ। ਜਿਉਂ ਤੁਸੀਂ ਚੜ੍ਹਦੇ ਹੋ ਪੌੜੀਆਂ ਮੋਹਾਲੀ ਦੇ ਵਿੱਚ, ਤੇ ਉੱਥੇ ਉਹਨਾਂ ਨੇ ਫੋਟੋਆਂ ਲਾਈਆਂ ਹੋਈਆਂ ਉਹਨਾਂ ਦੀਆਂ, ਇੱਥੋਂ ਦੇ ਉਹਦੀਆਂ ਕੰਸਲਟੈਂਟ ਦੀਆਂ, ਮਿਨਿਸਟਰਾਂ ਨਾਲ, ਫਲਾਣਾ ਵਿਦ ਇਮੀਗ੍ਰੇਸ਼ਨ ਮਿਨਿਸਟਰ, ਡਿਨਰ ਹੋ ਰਿਹਾ, ਟੇਬਲ 'ਤੇ ਲੱਗੇ ਆ, ਗੱਲਾਂ ਹੋ ਰਹੀਆਂ। ਉਹ ਮੇਰੇ ਵਰਗੇ ਨੇ ਸੋਚਿਆ ਕਿ ਯਾਰ ਕਮਾਲ ਦੀ ਗੱਲ ਹੈ, ਇਹ ਤਾਂ ਕਹਿੰਦੇ ਆ ਹੈਂਡ ਇਨ ਗਲੋ ਵਾਲੀ ਰਿਲੇਸ਼ਨਸ਼ਿਪ ਆ, ਇਹ ਤਾਂ ਅਸੀਂ ਐਪਲੀਕੇਸ਼ਨ ਭਰੀ ਨਹੀਂ ਤਾਂ ਸਾਡੇ ਵੀਜ਼ਾ ਲੱਗਿਆ ਨਹੀਂ ਗਾ। ਉਹ ਬਾਅਦ 'ਚ ਪਤਾ ਲੱਗਦਾ ਉਹ ਭਾਈ ਇਹੋ ਜਿਹੀਆਂ ਫੋਟੋ ਤਾਂ ਵੈਸੇ ਬਣ ਜਾਂਦੀਆਂ। ਉਹ ਮਿਨਿਸਟਰ ਨੂੰ ਪਤਾ ਵੀ ਨਹੀਂ ਹੁੰਦਾ ਕਿ ਕਿਹੜਾ ਮੇਰੇ ਨਾਲ ਫੋਟੋ ਖਿਚਾ ਕੇ ਚਲਾ ਗਿਆ। ਉਰੇ ਫੰਡ ਰੇਜ਼ਰ ਡਿਨਰ 'ਤੇ ਜਿੰਨੀਆਂ ਮਰਜ਼ੀ ਖਿੱਚ ਲਓ, $1000 ਦਿਓ ਉਹਨਾਂ ਨੂੰ ਡੋਨੇਸ਼ਨ ਦੇ ਵਿੱਚ, ਉਹ ਕਹਿੰਦੇ ਜੀ ਆ ਜਾਓ ਖਿੱਚੋ ਫੋਟੋਆਂ। ਫੋਟੋ ਮੈਂ ਕੇ ਜਾਂਦਾ ਜਿਵੇਂ ਪਰਿਵਾਰ ਦੇ ਜੀ ਤੁਸੀਂ ਹੁੰਦੇ ਹੋ ਇੱਦਾਂ ਖਿਚਾਉਂਦੇ। ਤੇ ਪਰ ਸਾਰੇ ਕੰਮ ਮੈਂ ਗੱਲ ਵਾਪਸ ਕਰੂੰਗੀ, ਐਵਰੀਥਿੰਗ ਯੂ ਕੈਨ ਡੂ ਔਨ ਯੂਰ ਓਨ। ਕਿਸੇ ਵੀ ਇੰਡਸਟਰੀ ਦੇ ਵਿੱਚ ਤੁਹਾਨੂੰ ਪ੍ਰੋਫੈਸ਼ਨਲ ਦੀ ਮਦਦ ਲੈਣੀ ਜ਼ਰੂਰੀ ਹੈ। ਹੁਣ ਮੈਂ ਕਿੰਨੇ ਸਾਲਾਂ ਤੋਂ ਸੋਚ ਰਿਹਾ ਕਿ ਮੈਂ ਆਪਣੀ ਪੂਰੀ ਬੋਡੀ 'ਤੇ ਨਾ ਟੈਟੂਜ਼ ਕਰਨੇ ਆ, ਮੈਨੂੰ 10 ਕੁ ਸਾਲ ਤਾਂ ਹੋ ਗਏ ਸੋਚਦਿਆਂ ਨੂੰ। ਮੈਂ ਉਹ ਗੂਗਲ ਦੇ ਉੱਤੇ ਨਾ ਟਿਊਟੋਰੀਅਲ ਦੇਖਦਾ ਰਹਿੰਦਾ, ਫਿਰ ਮੈਨੂੰ ਲੱਗਦਾ ਕਿ ਮੈਂ ਬਣਾ ਲੂੰ ਡਿਜ਼ਾਈਨ ਜਾਂ ਕਿ ਨਹੀਂ ਬਣਾ ਲੂੰਗਾ। ਵਨ ਡੇ ਆਈ ਐਮ ਗੋਇੰਗ ਟੂ ਡੂ ਦੈਟ, ਟਰਾਈ ਦੈਟ। ਫਿਰ ਮੈਨੂੰ ਪਤਾ ਕਿ ਉਹ ਕੰਮ ਕਿੱਦਾਂ ਹੋਣਾ, ਫਿਰ ਮੈਨੂੰ ਕਿਧਰੇ ਜਾ ਕੇ ਰਿਮੂਵ ਕਰਾ ਕੇ ਦੁਬਾਰਾ ਕਰਾਉਣੇ ਪੈਣੇ। Mr. Paul Chima, I wish I could be of any help to you. ਵੈਸੇ ਮੈਂ ਦੇਖਾਂਗੀ ਅਗਰ ਮੇਰਾ ਕੋਈ ਕਲਾਇੰਟ ਕੱਲ ਨੂੰ ਇਸ ਇੰਡਸਟਰੀ ਦੇ ਵਿੱਚ ਹੋਵੇ ਤਾਂ ਮੈਂ ਤੁਹਾਡੀ ਜਿਹੜੀ ਉਹਨਾਂ ਦੀ ਰੈਫਰੈਂਸ ਤੁਹਾਨੂੰ ਦੇਣਾ ਜ਼ਰੂਰ ਪਸੰਦ ਕਰਾਂਗੀ। ਠੀਕ ਹੈ, ਹੁਣ ਆਈ ਐਮ ਟੂ ਓਲਡ ਫॉर ਥੀਸ ਥਿੰਗਸ। 10 ਸਾਲ ਤੇ ਮੈਂ YouTube ਗੂਗਲ ਕਰਦੇ ਕੱਢ ਦਿੱਤੇ। ਸੋ ਮੇਰਾ ਖਿਆਲ ਹੁਣ ਅਗਲੀ ਵਾਰੀ ਜੋ ਦੁਬਾਰਾ ਜਨਮ ਲਵਾਂਗੇ ਨਾ, ਫਿਰ ਇਹ ਕਰਾਵਾਂਗੇ ਕੰਮ। ਫਿਰ ਉਹ ਬਚਪਨ 'ਚ ਕਹਿ ਲਾਂਗੇ ਇਟਸ ਨੈਵਰ ਟੂ ਲੇਟ। ਤੁਸੀਂ ਇਟਸ ਨੈਵਰ ਟੂ ਲੇਟ, ਇਟਸ ਨੈਵਰ ਟੂ ਲੇਟ। ਇਟਸ ਨੈਵਰ ਟੂ ਲੇਟ। ਮਿਸਟਰ ਪਾਲ ਚੀਮਾ ਜੀ, ਤੁਸੀਂ ਨੈਕਸਟ ਟਾਈਮ ਮੇਬੀ ਯੂ نو ਤੁਸੀਂ 2-3 ਟੈਟੂਜ਼ ਬਣਾ ਕੇ ਆਓ, ਫਿਰ ਆਪਾਂ ਆਡੀਅנס ਨੂੰ ਦੱਸ ਸਕਦੇ ਹਾਂ ਵੀ ਤੁਸੀਂ ਆਪਣੀ ਜਿਹੜੀ ਵਿਸ਼ ਆ ਪੂਰੀ ਕਰ ਕੀਤਾ। ਐਂਡ ਇੱਕ ਲੈਸਨ ਆ ਸਾਰਿਆਂ ਵਾਸਤੇ ਕਿ ਆਪਣੀ ਦਿਲ ਦੀ ਤਮੰਨਾ ਕੋਈ ਆਫ ਕੋਰਸ ਜੇ ਤੁਸੀਂ ਰੁਕਦੇ ਹੋ ਤੇ ਫਿਰ ਆਪਾਂ ਇਹ ਟੌਪਿਕ ਤੇ ਡਿਟੇਲ 'ਚ ਗੱਲ ਕਰਨੀ ਚਾਹਾਂਗੇ, ਤੇ ਜੇ ਤੁਸੀਂ ਜਾਣਾ ਤਾਂ ਮੈਨੂੰ ਦੱਸ ਦਿਓ। Mr. Paul Chima ji, unfortunately it's always half an hour for me ਕਿਉਂਕਿ ਮੇਰਾ ਵੀ ਟਾਈਮ ਜਿਹੜਾ ਉਸੇ ਹਿਸਾਬ ਨਾਲ ਮੈਂ ਸਲੌਟ ਕੀਤੇ ਹੁੰਦੇ ਨੇ। ਗੁਰਲੀਨ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਟੂ ਕੰਟਰੀਬਿਊਟ so much information to this show, and I'm pretty confident ਜਿਹੜਾ ਵੀ ਇਹਨੂੰ ਦੇਖੂਗਾ, ਕਦੇ ਵੀ ਦੇਖੂਗਾ, it's going to be very useful to them। ਗੁਰਲੀਨ ਜੀ ਨੂੰ ਕਾਲ ਕਰ ਲਿਓ 6474658894, ਇਹਨਾਂ ਦਾ ਹੌਟਲਾਈਨ ਨੰਬਰ ਹੈ। ਤੁਹਾਡੀ ਕਾਲ ਜਿਹੜੀ ਹੈ ਕਦੇ ਅਨਆਨਸਰਡ ਨਹੀਂ ਜਾਣੀ, ਜੇ ਚਲੀ ਵੀ ਗਈ ਯੂ ਵਿਲ ਗੈਟ ਏ ਕਾਲ ਬੈਕ ਵੈਰੀ ਵੈਰੀ ਸੂਨ। तो बहुत बहुत शुक्रिया गुरलीन जी, थैंक यू वेरी मच, एंड आई विल सी you next Friday. Thank you so much, Mr. Paul Chima ji. Always a pleasure to be a part of the show. Thank you. Awesome, thank you very much. तो ਅਸੀਂ ਇੱਕ ਕੁਇਕ ਬ੍ਰੇਕ ਲਵਾਂਗੇ, ਬ੍ਰੇਕ ਲੈ ਕੇ ਮੁੜ ਕੇ ਵਾਪਸ ਆਣੇ ਤੁਹਾਡੇ ਨਾਲ ਜਾਇਓ। Are you thinking of selling your home? You are covered. From my